अगर माल का रेट घट जाए, वो माल का रेट घटन होने के बावजूद भी कम अज़ कम जोड़ा वा सानू 1.5 महीने बाद 50,000 60,000 जोड़ा वा वो प्रॉफिट फिर भी दे जाता वा ना। कबूतरों की वजह तो बीमारी इन्नी ज़्यादा जी वो इफेक्ट करती है कि सानू जोड़ा वा वो पता ही नहीं होंदा कि साडी बीमारी आउंदी कित्थों आ। अस्सलामुअलैकुम दोस्तों, की हाल चाल है। उम्मीद करदा सारे ठीक ठाक होणगे ते अल्लाह दे फजल करम दे नाल मैं भी हाँ बिल्कुल ठीक ठाक। ते अज दा व्लॉग करते हैं शुरू। मेरे चैनल ते नवे आने वाले व्यूज़ अगे मेरी रिक्वेस्ट है कि जल्दी नाल जाके मेरा जो चैनल आ सबसक्राइब कर दियो ते बैल आइकन का बटन है जोड़ा लाजमी प्रेस किया करो ताकि जी भी मैं वीडियो अपलोड करा उसका नोटिफिकेशन जोड़ा वा तुहाडे तक पहुँचे आसानी दे नाल। अच्छा, लास्ट वीडियो दे विच मैं जोड़ा अपना नंबर तुहानूं डिस्क्रिप्शन दे विच दस्सिया सीगा कि अगर किसी भाई ने जोड़ा वा नवा कारोबार शुरू करना वा पोल्ट्री का तो वो मुतलक मैं जी मालूमात तुहानूं फ़ोन के उत्ते आसानी दे नाल जी तुहानूं समझा सकता। किसी भी चीज़ का अगर तुहानूं नहीं पता लगता तो मैं जोड़ा वा तुहानूं समझा देवांगा। तो अज का अपना जोड़ा टॉपिक आ वो ये बारे ही होएगा कि आया अगर तुसी काम ये शुरू करना वा तो कित्थों स्टार्ट लेना वा, क्योंकि यूट्यूब के उत्ते बहुत ज़्यादा जिहड़ियां वीडियो आ यही आ कि अंडे वाली मुर्गी पालें और लाखों कमाए फलां कमाए नाले उन्हां दियां जिहड़ियां वीडियो आ वो 2-2 साल जिहड़ियां वा पुरानियां वा। पोल्ट्री जी पिछले 2 साल 2.5 साल तो जी बिल्कुल जी चेंज हो गई आ। हुण जिहड़े खर्चे अगे हुंदे सीगे उस तो बिल्कुल जोड़ा वा वो डिफरेंट हो गए आ। पोल्ट्री जोड़ा ब्रीडर आ अपना बिल्कुल डिफरेंट हो गया। हुण मुख्तलिफ तरीक़े नाल जोड़ा वा इनू पालना पैंदा वा ते उहदे बारे च जोड़ा असी अज गल करांगे कि जोड़ा सानू स्टार्ट आ नवे फार्मर जोड़े आ कित्थों लैन ते उन्होंने डाके अगर खुदा ना खास्ता अगर नुकसान भी होवे ते जोड़ा वा वो बर्दाश्त एबल होवे, बर्दाश्त दे जोड़ा वा वो काबल होवे। ते अज साडा जोड़ा टॉपिक आ वो ये बारे च ही होएगा। बहुत सारे जोड़े मेरे नवे भरा वा इस फील्ड दे विच आउणा चाहते हैं, वो डरदे आ कि यार असी अगर इन्नी ज़्यादा इन्वेस्टमेंट करिए खुदा ना खास्ता अगर सानू नुकसान हो जाए तो असी जोड़ा वा वो कंगाल हो जावांगे। तो बहुत सारे जोड़े आ तुहानूं पता वा कि आम जुबान दे विच भी पंजाबी लोग भी यही कहते हैं कि ये जोड़ा कारोबार आ बड़ा वड्डा जोड़ा वा रिस्क आ, यानी कि इनू कह देंगे कि जुआ वा। जुआ तो खैर ये नहीं असी इन मान सकते क्योंकि हलाल काम आ, असी इनू जुआ नहीं मान सकते। कोई भी जोड़ा कारोबार आ अगे भी मैं तुहानूं वीडियो दे विच दस्सिया कि उन्होंने चलन लगे बहुत ज़्यादा टाइम लगता वा। मेहनत तुहाडी मेहनत देखी जाती है कि तुसीं किन्नी क मेहनत करदे हो। हर काम जोड़ा वा हर कारोबार आ वो मेहनत मंगदा वा ते जिन्ना क तुसीं जोड़ा वा गुड़ पाओगे उन्ना जोड़ा वा वो मिठा बन। ते लोग जोड़े आ वो इत्थों भी डरदे आ कि यार असी अगर चूज़ा पा लिया तो बीमारी ना आ जाए। बीमारी किद्दां आउंदी आ, बीमारी तुहानूं मैं अगे भी दस्सिया साडियां जिहड़ियां अपनियां गलतियां हुंदियां असी जिहड़ियां छोटियां चीज़ां नूं इग्नोर करदे आ ਉਹਦੀ वजह तो जी बीमारी आती है। वो चीज़ां जिहड़ियां मैं सिखा रहा वा हर वीडियो के विच कुछ ना कुछ जोड़ा वा तुहानूं मैं मालूमात दे रहा कि आह काम असी जोड़ा वा वो इदां करना वा, आह जोड़ा काम आ वो इदां करना, वैक्सीन इन्हां दी इदां करनी आ ते बीमारी किद्दां आऊगी अपने शैड दे विच असी अगर इन्हां दी प्रॉपर जिहड़ी आ वैक्सीनेशन मैडिकेशन करांगे। क्योंकि तुहानूं दस्सिया कि पोल्ट्री बड़ी ज़्यादा चेंज हो गई आ। अगे जोड़ा हुंदा सीगा कि असी जोड़ा वा चूज़ा लै आंदा जी एक इनू एंडी लसोटा करदा ते अल्लाह अल्लाह खैर सल्ला अपना जी मुर्गी आ वो तैयार हो जाती है। हुण वो काम नहीं रहा। हुण जोड़ा वा ब्रीडर दे विच पिछों जोड़ा वा जीन्स दे विच इहदे विच बीमारियां जिहड़ियां वा आउंदियां रहिंदियां वा, यानी कि इनू पालन लगे थोड़ी बहुती जिहड़ी है इहदी मैडिसन जिहड़ी आ वैक्सीनेशन ते इहदी प्रॉपर जिहड़ी आ वो रखनी पैंदी आ। नाल नाल मैडिसन जिहड़ी आ चलाउणी पैंदी आ क्योंकि जिहड़ी अपनी फीड अजकल आ रही है। अगे फीड जिहड़ी सीगी बड़ी जबरदस्त आउंदी हुंदी सीगी, फीडां दे नाल जोड़ा वा कोई मसला नहीं सी हुंदा जानवर दा। हुण ते अगर तुसीं फीड इस्तेमाल करदे हो उहदे नाल जिहड़ी आ तुहानूं इंट्राइटस दी जिहड़ी दवाई आ वो लाजमी इस्तेमाल करनी पैंदी है। कुछ फीडां जिहड़ियां वा ऐसियां वा जिन्हां दे नाल इंट्राइटस दी जिहड़ी आ वो मैडिसन जिहड़ी इस्तेमाल करनी पैंदी है। ते इस करके हुण दौर बदल गया वा, वो पुरानियां जिहड़ियां सीगियां पोल्ट्री वो ख़त्म हो गई आ। इस करके हुण जोड़ा वा इन्वेस्टमेंट बहुत ज़्यादा हुंदी है। अगर खुदा ना खास्ता लॉस हो जाए तो बहुत ज़्यादा जोड़ा वा वो लॉस हुंदा वा। ते इस करके असी उधर नूं जाना ही नहीं कि सानू जोड़ा वा लॉस होवे। अपनियां जिहड़ियां छोटियां गलतियां असी उन्हां ते काबू पाउणा वा, वो काबू किद्दां पाउणा वा उही मैं तुहानूं दसदा वां कि हर काम जोड़ा वा उहदा एक जोड़ा तरीका हुंदा वा किद्दां करीदा वा वो जोड़ा तुहानूं मैं दसदा। यूट्यूब के उत्ते हर वीडियो के विच अंडे वाली मुर्गी का दस्सिया, अंडे वाली मुर्गी का दस्सिया, अंडे वाली अंडा लें फलां करें इतने पैसे कमाए। लेकिन अंडे वाला काम जोड़ा वा वो हर कोई नहीं कर सकता क्योंकि मुसलसल तुसी 5 महीने एक जानवर नूं जोड़ा वा वो खिलाउणा हुंदा वा जेब चों, यानी कि तुहाडे हर
ਹੁਣ ਮੇਰੀ ਜਿਹੜਾ ਜਾਨਵਰ ਆ ਤਕਰੀਬਨ 2.5 ਬੋਰੀਆਂ ਖਾਂਦਾ ਵਾ ਤੇ 6500 ਦੀ ਇੱਕ ਬੋਰੀ ਆ। ਤੁਸੀਂ ਲਾ ਲਓ 13,000 ਤੇ ਅੱਧੀ ਬੋਰੀ 3,000 ਉੱਤੇ ਹੋਰ ਪਾ ਲਓ 15,000 ਯਾਨੀ ਕਿ 15-16,000 ਡੇਲੀ ਜਿਹੜਾ ਵਾ ਉਹ ਜੇਬ ਦੇ ਵਿੱਚੋਂ ਉਹ ਜਾਂਦਾ ਵਾ। ਕਿੰਨਾ ਖਰਚਾ ਤੁਸੀਂ ਦੇਖ ਸਕਦੇ ਹੋ ਕਿ ਮਹੀਨੇ ਦਾ ਬਣ ਜਾਂਦਾ। ਫਿਰ ਫਾਰਮ ਦਾ ਕਿਰਾਇਆ, ਫਿਰ ਇਹਦੀ ਮੈਡੀਸਨ ਵੈਕਸੀਨੇਸ਼ਨ ਦਾ ਜਿਹੜਾ ਖਰਚਾ ਵਾ ਉਹ ਲੱਗ ਜਾਂਦਾ ਵਾ। ਤੇ ਇਸ ਕਰਕੇ ਤੇ ਅਸੀਂ ਜਿਹੜਾ ਵਾ 5 ਮਹੀਨੇ ਮੁਰਗੀ ਨੂੰ ਖਿਲਾਉਣਾ ਹੁੰਦਾ। ਇਹ ਕੰਮ ਹੁੰਦਾ ਵਾ ਬਹੁਤ ਜ਼ਿਆਦਾ ਮੁਸ਼ਕਲ। ਇਹ ਉਹੀ ਕਰ ਸਕਦਾ ਵਾ ਜਿਹਨੇ ਪਹਿਲੇ ਵੀ ਕੀਤਾ ਹੋਵੇ। ਉਹ ਪਹਿਲੇ ਕਿੱਦਾਂ ਕੀਤਾ ਹੋਵੇ, ਯਾਨੀ ਕਿ ਅਗਰ ਤੁਸੀਂ ਛੋਟੇ ਚੂਜ਼ੇ ਤੋਂ ਆਪਣਾ ਸਟਾਰਟ ਲਓਗੇ ਤੇ ਤੁਹਾਨੂੰ ਜਿਹੜੀ ਆ ਉਹ ਆਦਤ ਹੋ ਜਾਂਦੀ ਆ। ਇੱਕ ਉਹਦੀ ਤੁਹਾਡਾ ਸਰਕਲ ਬਣ ਜਾਂਦਾ ਵਾ ਕਿ ਯਾਰ ਹੁਣ ਅਸੀਂ ਚੂਜ਼ਾ ਪਾਇਆ, ਇਹਦੀ ਵੈਕਸੀਨੇਸ਼ਨ ਇੱਦਾਂ ਕਰਨੀ ਹੈ, ਇਹਦਾ ਖਿਆਲ ਇੱਦਾਂ ਰੱਖਣਾ, ਗਰਮੀਆਂ 'ਚ ਇਹਨੂੰ ਇੱਦਾਂ ਪਾਲਣਾ, ਸਰਦੀਆਂ 'ਚ ਅਸੀਂ ਆਪਣੇ ਚੂਜ਼ੇ ਦੀ ਜਿਹੜੀ ਆ ਉਹ ਇੱਦਾਂ ਹਿਫਾਜ਼ਤ ਕਰਨੀ ਆ। ਫਿਰ ਤੁਸੀਂ ਆਦਤ ਹੋ ਜਾਂਦੀ ਆ। ਫਿਰ ਤੁਸੀਂ ਜਿਹੜਾ ਵਾ ਆਪਣਾ ਜਾ ਕੇ 2-3 ਫੁਲਾਕ ਤੋਂ ਬਾਅਦ ਅਗਰ ਤੁਹਾਡਾ ਜਿਹੜਾ ਵਾ ਉਹ ਦਿਲ ਮੰਨਦਾ ਤੇ ਫਿਰ ਤੁਸੀਂ ਜਾ ਕੇ ਜਿਹੜਾ ਵਾ ਉਹ ਅੰਡੇ ਵਾਲੀ ਮੁਰਗੀ ਆਪਣੀ ਤਿਆਰ ਕਰੋ। ਅੰਡੇ ਵਾਲੀ ਮੁਰਗੀ ਦਾ ਵੀ ਜਿਹੜਾ ਵਾ ਉਹ ਸੀਜ਼ਨ ਹੁੰਦਾ। ਸੀਜ਼ਨ 'ਤੇ ਤੁਸੀਂ ਜਿਹੜੀ ਆ ਉਹ ਪਾਉਣੀ ਆ। ਹੁਣ ਜਿਹੜੇ ਆ ਮੈਨੂੰ ਫੋਨ ਕਈਆਂ ਬੰਦਿਆਂ ਦੇ ਆਉਂਦੇ ਆ, ਉਹ ਇਹੀ ਕਹਿੰਦੇ ਆ ਕਿ ਹੁਣ ਅਸੀਂ ਅਗਰ ਅੰਡੇ ਵਾਲੀ ਜਿਹੜੀ ਮੁਰਗੀ ਆ ਉਹ ਤਿਆਰ ਕਰੀਏ ਤੇ ਉਹ ਅਸੀਂ ਅੰਡਾ ਕਿੱਥੇ ਸੇਲ ਕਰਾਂਗੇ। ਤੇ ਮੁਰਗੀ ਵੀ ਉਹਨਾਂ ਨੇ ਕਿੰਨੀ ਪਾਉਣੀ ਆ, 500 ਜਾਂ 1000 ਤੁਸੀਂ ਜਿਹੜੀ ਮੁਰਗੀ ਪਾਉਂਦੇ ਹੋ ਉਹਦਾ ਤੁਹਾਨੂੰ ਇੰਨਾ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ। ਇੱਕ ਤੇ ਗਰਮੀ ਆ ਜਾਂਦੀ ਆ। ਸਾਡਾ ਤੇ ਇੱਕ ਸਰਕਲ ਚੱਲਿਆ ਹੋਇਆ ਨਾ, ਸਾਡੇ ਤੇ ਹੈਚਰੀਆਂ ਵਾਲਿਆਂ ਦੇ ਨਾਲ ਅਸੀਂ ਅਟੈਚ ਆ। ਸਾਡਾ ਟੇਬਲ ਐਗ ਅਗਰ ਨਹੀਂ ਜਾਂਦਾ, ਯਾਨੀ ਕਿ ਮਾਰਕੀਟ 'ਚ ਅੰਡਾ ਅਗਰ ਸਾਡਾ ਨਹੀਂ ਜਾਂਦਾ ਤੇ ਸਾਡਾ ਅੰਡਾ ਜਿਹੜਾ ਵਾ ਫਰਵਰੀ ਦੇ ਵਿੱਚ ਹੋਰ 10-15 ਦਿਨ ਅੰਡਾ ਲੋਕ ਜਿਹੜੇ ਆ ਉਹ ਖਾਂਦੇ ਆ ਸਰਦੀਆਂ ਨੂੰ। ਫਿਰ ਜਿਹੜਾ ਆਪਣਾ ਅੰਡਾ ਵਾ ਉਹ ਹੈਚਰੀ ਦੇ ਵਿੱਚ ਜਿਹੜਾ ਵਾ ਉਹ ਜਾਣ ਲੱਗ ਜਾਂਦਾ ਤੇ ਫਿਰ ਆਪਣਾ ਚੂਜ਼ਾ ਜਿਹੜਾ ਸੇਲ ਹੁੰਦਾ ਵਾ ਸਾਨੂੰ ਜਿਹੜਾ ਵਾ ਉੱਥੋਂ ਬੈਨੀਫਿਟ ਹੋ ਜਾਂਦਾ। ਹੁਣ ਜਿਨ੍ਹਾਂ ਨੇ ਘਰਾਂ ਦੇ ਵਿੱਚ 2-2 ਜਾਂ 300 ਮੁਰਗੀਆਂ ਰੱਖੀਆਂ ਵਾ, ਉਹ ਸੀਜ਼ਨ 'ਤੇ ਜਿਹੜਾ ਸਰਦੀਆਂ ਤੇ ਅੰਡੇ ਵੇਚ ਲੈਂਦੇ ਆ। ਜਿਸ ਤਰ੍ਹਾਂ ਗਰਮੀ ਸ਼ੁਰੂ ਹੁੰਦੀ ਆ ਤੇ ਫਿਰ ਉਹਨਾਂ ਨੂੰ ਜਿਹੜੀ ਮੁਸੀਬਤ ਪੈ ਜਾਂਦੀ ਆ ਕਿ ਹੁਣ ਅਸੀਂ ਆਪਣਾ ਜਿਹੜਾ ਅੰਡਾ ਵਾ ਉਹ ਕਿੱਥੇ ਸੇਲ ਕਰੀਏ। ਇੱਕ ਤੇ ਜਿਹੜਾ ਰੇਟ ਆ ਉਹ ਵੀ ਸਸਤਾ ਹੋ ਜਾਂਦਾ, ਫਿਰ ਉਹ ਜਿਹੜੇ ਆ ਪਰੇਸ਼ਾਨ ਹੋ ਜਾਂਦੇ ਆ। ਇਸ ਕਰਕੇ ਤੁਸੀਂ ਜਿਹੜਾ ਵਾ ਆਪਣਾ ਕੰਮ ਦੇਖਣਾ ਵਾ, ਆਪਣੇ ਜਿਹੜੇ ਇਲਾਕੇ ਦੀ ਡਿਮਾਂਡ ਦੇ ਮੁਤਾਬਿਕ ਤੁਸੀਂ ਕਰਨਾ। ਅਗਰ ਤੁਹਾਡੇ ਇਲਾਕੇ 'ਚ ਗਰਮੀ ਜ਼ਿਆਦਾ ਪੈਂਦੀ ਆ ਤੇ ਤੁਸੀਂ ਆਪਣਾ ਛੋਟੇ ਚੂਜ਼ੇ ਦਾ ਜਿਹੜਾ ਕਾਰੋਬਾਰ ਆ ਉਹ ਕਰੋ। ਮੁਰਗੀ ਤੁਸੀਂ ਅਗਰ ਸੀਜ਼ਨ ਲਾਉਣਾ ਵੀ ਆ ਤੇ ਜੂਨ ਦੇ ਵਿੱਚ ਜਿਹੜੀ ਆ ਤੁਸੀਂ ਆਪਣੀ ਮੁਰਗੀ ਪਾ ਲਓ ਤੇ ਜਿਹੜਾ ਉਹਨੇ ਨਵੰਬਰ ਦੇ ਵਿੱਚ ਅੰਡਾ ਸਟਾਰਟ ਕਰ ਦੇਣਾ ਤੇ ਉਹ ਤੁਹਾਡਾ ਸੀਜ਼ਨ ਜਿਹੜਾ ਵਾ ਅੱਛਾ ਲੱਗ ਜਾਏਗਾ। ਉਸ ਤੋਂ ਬਾਅਦ ਜਾਨਵਰ ਜਿਹੜਾ ਵਾ ਉਹ ਤੁਸੀਂ ਸੇਲ ਕਰ ਦਿਓ, ਆਪਣਾ ਜਿਹੜਾ ਤੁਹਾਡਾ ਪ੍ਰੋਫਿਟ ਆ ਉਹ ਨਿਕਲ ਆਏਗਾ। ਹਾਂਜੀ, ਤੇ ਆਪਣੇ ਅੱਜ ਟੌਪਿਕ ਦੇ ਮੁਤਾਬਿਕ ਜਿਹੜਾ ਵਾ ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹ ਰਿਹਾ ਸੀਗਾ ਕਿ ਅਗਰ ਕਿਸੇ ਭਾਈ ਨੇ ਨਵਾਂ ਜਿਹੜਾ ਕੰਮ ਸ਼ੁਰੂ ਕਰਨਾ ਵਾ ਉਹ ਛੋਟੇ ਚੂਜ਼ੇ ਤੋਂ ਕਰੋ, ਤਾਂ ਕਿ ਛੋਟੇ ਚੂਜ਼ਾ ਜਿਹੜਾ ਵਾ ਉਹ ਇੰਨਾ ਜ਼ਿਆਦਾ ਖਰਚਾ ਨਹੀਂ ਹੁੰਦਾ। ਤੁਸੀਂ ਉਹ 45 ਦਿਨਾਂ ਦਾ ਜਾਂ 60 ਦਿਨਾਂ ਦਾ ਕਰਕੇ ਆਪਣਾ ਚੂਜ਼ਾ ਸੇਲ ਕਰੋ। ਉਹਦਾ ਕੀ ਹੋਏਗਾ ਕਿ ਇੱਕ ਤੇ ਆਪਣਾ ਜਿਹੜਾ ਖਰਚਾ ਵਾ ਉਹ ਕੰਮ ਹੋਏਗਾ, ਦੂਸਰਾ ਆਪਣਾ ਨੂੰ ਜਿਹੜੀ ਆਮਦਨ ਆ ਯਾਨੀ ਕਿ ਉਹ ਮਹੀਨੇ ਡੇਢ ਬਾਅਦ ਜਾਂ 2 ਬਾਅਦ ਜਿਹੜੀ ਆ ਉਹ ਆਉਂਦੀ ਜਾਏਗੀ। ਫਿਰ ਜਿਹੜਾ ਵਾ ਸਾਨੂੰ ਅੰਦਾਜ਼ਾ ਹੋ ਜਾਂਦਾ ਵਾ ਕਿ ਇੰਨੀ ਫੀਡ ਖਾਂਦੇ ਵਾ। ਅੱਗੇ ਅਸੀਂ ਅਗਰ ਇਹ ਕੰਮ ਨੂੰ ਐਕਸਟੈਂਡ ਕਰ ਦਿਓ ਤੇ ਫਿਰ ਜਿਹੜਾ ਵਾ ਸਾਨੂੰ ਕਿੰਨਾ ਜ਼ਿਆਦਾ ਇਹਦੇ ਵਿੱਚ ਜਿਹੜਾ ਵਾ ਇਨਵੈਸਟਮੈਂਟ ਚਾਹੀਦੀ ਆ। ਫਿਰ ਤੁਸੀਂ ਜੂਨ ਦੇ ਵਿੱਚ ਜਾ ਕੇ 3 ਮਹੀਨੇ ਦਾ ਜਿਹੜਾ ਵਾ ਉਹ ਫਲਾਕ ਪਾਓ। ਇੱਕ ਇਕੱਲੀ ਜਿਹੜੀ ਫੀਮੇਲ ਆ ਉਹ ਸੇਲ ਹੋ ਜਾਂਦੀ ਆ। ਫਿਰ ਤੁਸੀਂ ਇੱਕ ਮੇਲ ਦਾ ਫਲਾਕ ਪਾਓ। 1 ਸਾਲ ਤੁਸੀਂ ਜਿਹੜਾ ਵਾ ਉਹ ਇੱਦਾਂ ਛੋਟਾ ਚੂਜ਼ਾ ਜਿਹੜਾ ਕਰਕੇ ਉਹ ਸੇਲ ਕਰੋਗੇ। ਫਿਰ ਤੁਹਾਨੂੰ ਜਿਹੜਾ ਵਾ ਐਕਸਪੀਰੀਅੰਸ ਵੀ ਹੋ ਜਾਏਗਾ ਤੁਹਾਨੂੰ। ਫਿਰ ਤੁਸੀਂ ਅੱਗੇ ਜਾ ਕੇ ਤੁਸੀਂ ਅਗਲੇ ਸੀਜ਼ਨ ਦੇ ਵਿੱਚ ਜੂਨ ਦੇ ਵਿੱਚ ਜਿਹੜੀ ਆ ਉਹ ਅੰਡੇ ਵਾਲੀ ਜਿਹੜੀ ਮੁਰਗੀ ਪਾਓਗੇ। ਫਿਰ ਜਾ ਕੇ ਕਿਤੇ ਤੁਹਾਨੂੰ ਜਿਹੜਾ ਵਾ ਉਹ ਜ਼ਿਆਦਾ ਮੁਨਾਫਾ ਜਿਹੜਾ ਹੋਏਗਾ। ਬੇਸ਼ੱਕ ਅੰਡੇ ਵਾਲੀ ਮੁਰਗੀ ਦੇ ਵਿੱਚ ਜਿਹੜਾ ਵਾ ਉਹ ਮੁਨਾਫਾ ਬਹੁਤ ਜ਼ਿਆਦਾ ਵਾ, ਲੇਕਿਨ ਨਵਾਂ ਬੰਦਾ ਜਿਹੜਾ ਵਾ ਉਹ ਇੱਥੇ ਤੱਕ ਨਹੀਂ ਜਾ ਸਕਦਾ। ਉਹ ਆਉਂਦੇ ਹੀ ਜਿਹੜਾ ਵਾ ਅੰਡੇ ਵਾਲੀ ਮੁਰਗੀ ਅਗਰ ਪਾ ਦੇਵੇ, ਯਾਨੀ ਕਿ ਅੰਡਾ ਲੈਣਾ ਅਸੀਂ ਇੰਨੀ ਉਹਦੀ ਜਿਹੜੀ ਆ ਫੀਡ ਉੱਤੇ ਇਸਤੇਮਾਲ ਕਰੇ ਤੇ ਐਂਡ 'ਤੇ ਜਾ ਕੇ ਖੁਦਾ ਨਾ ਖਾਸਤਾ ਕੋਈ ਐਸੀ ਗਲਤੀ ਹੋ ਜਾਂਦੀ ਆ ਤੇ ਫਿਰ ਉਹ ਜਿਹੜਾ ਵਾ ਉਹਦੀ ਸਾਰੀ ਇਨਵੈਸਟਮੈਂਟ ਜਿਹੜੀ ਆ ਉਹ ਜ਼ਾਇਆ ਹੋ ਜਾਂਦੀ ਆ। ਫਿਰ ਉਹ ਇਸ ਕਾਰੋਬਾਰ ਵੱਲ ਜਿਹੜਾ ਵਾ ਉਹ ਨਹੀਂ ਆਉਂਦਾ। ਡਰ ਜਾਂਦੇ ਆ ਲੋਕ ਕਿ ਯਾਰ ਉਹ ਫਲਾਂ ਬੰਦੇ ਨੇ ਕੰਮ ਸ਼ੁਰੂ ਕੀਤਾ ਸੀ ਨਵਾਂ ਹੀ ਤੇ ਉਹਦਾ ਨੁਕਸਾਨ ਹੋ ਗਿਆ ਤੇ ਇਹ ਕੰਮ ਜਿਹੜਾ ਵਾ ਜੂਆ ਵਾ, ਇਹ ਕੰਮ ਅਸੀਂ ਨਹੀਂ ਕਰਨਾ। ਤੇ ਇਸ ਕਰਕੇ ਅਸੀਂ ਜਿਹੜਾ ਵਾ ਛੋਟੇ ਚੂਜ਼ੇ ਤੋਂ ਆਪਣਾ ਸਟਾਰਟ ਲੈਣਾ ਵਾ। ਛੋਟਾ ਚੂਜ਼ਾ ਹੀ ਕਰਕੇ ਸੇਲ ਕਰ ਦੇਣਾ, ਈਜ਼ੀਲੀ ਸੇਲ ਹੋ ਜਾਂਦਾ। ਇਹਦੇ ਵਿੱਚ ਜਿਹੜੀ ਆ ਕੋਈ ਆਪਣੇ ਨੂੰ ਮੁਸ਼ਕਿਲਾਤ ਨਹੀਂ ਹੁੰਦੀ, ਕਿਉਂਕਿ ਆਪਣਾ ਜਿਹੜਾ ਚੂਜ਼ਾ ਵਾ ਅਫਗਾਨਿਸਤਾਨ ਜਾਂਦਾ ਵਾ, ਬਹੁਤ ਸਾਰੇ ਦੂਸਰਿਆਂ ਜਿਹੜੇ ਇਲਾਕਿਆਂ ਦੇ ਵਿੱਚ ਜਾਂਦਾ ਵਾ ਤੇ ਇਸ ਕਰਕੇ ਈਜ਼ੀਲੀ ਜਿਹੜਾ ਵਾ ਉਹ ਸੇਲ ਹੋ ਜਾਂਦਾ। ਸੀਜ਼ਨ 'ਤੇ ਡਿਪੈਂਡ ਹੁੰਦਾ ਨਾ, ਜਦੋਂ ਹਰ ਚੀਜ਼ ਦਾ ਸੀਜ਼ਨ ਹੁੰਦਾ ਉਸ ਸੀਜ਼ਨ ਦੀ ਜਿਹੜੀ ਆ ਉਹ ਡਿਮਾਂਡ ਹੁੰਦੀ ਆ। ਫਿਰ ਉਹ ਮੇਰਾ ਮਾਲ ਜਿਹੜਾ ਵਾ ਈਜ਼ੀਲੀ ਸੇਲ ਹੋ ਜਾਂਦਾ ਵਾ। ਇੱਦਾਂ ਦੀਆਂ ਜਿਹੜੀਆਂ ਗੱਲਾਂ ਵਾ ਉਹ ਤੁਹਾਨੂੰ ਕੋਈ ਵੀ ਜਿਹੜਾ ਵਾ YouTube 'ਤੇ ਨਹੀਂ ਦੱਸਦਾ ਤੇ ਮੈਂ ਜਿਹੜਾ ਵਾ ਜ਼ਿੰਮਾ ਲਿਆ ਵਾ, ਕਿਉਂਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਆ। ਲੋਕ ਜਿਹੜੇ ਆ ਉਹ ਬਾਹਰ ਜਾਂਦੇ ਆ ਛੱਡ ਕੇ 10-10 15-15 ਲੱਖ ਰੁਪਇਆ ਲਾ ਕੇ ਵੀ ਬਾਹਰ ਜਾਂਦੇ ਆ, ਲੇਕਿਨ ਉੱਥੇ ਵੀ ਜਿਹੜਾ ਵਾ 20-25 ਹਜ਼ਾਰ ਰੁਪਇਆ ਜੇ ਅਗਰ ਉਹ ਘਰ ਭੇਜਦੇ ਆ ਤੇ ਇੱਥੇ ਰਹਿ ਕੇ ਤੁਸੀਂ ਜਿਹੜਾ ਵਾ 25-30 ਹਜ਼ਾਰ ਤੁਸੀਂ ਕਮਾ ਲਓ।
ਇੰਨਾ ਕੁ ਮੈਂ ਅੰਦਾਜ਼ੇ ਨਾਲ ਕਹਿ ਸਕਦਾ, ਲੇਕਿਨ ਅਲਹਮਦੁਲਿਲਾ ਪੋਲਟਰੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ ਉਹ ਮੁਨਾਫਾ ਵਾ। ਹੁਣ ਵੀ ਅਗਰ ਕਿਸੇ ਭਾਈ ਨੂੰ ਜਿਹੜੀ ਆ ਮੇਰੀ ਹੈਲਪ ਦੀ ਜ਼ਰੂਰਤ ਆ, ਮੈਨੂੰ ਕਾਲ ਕਰ ਸਕਦਾ। ਮੈਂ ਕਾਲ ਨੰਬਰ ਜਿਹੜਾ ਵਾ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਵਾ ਉਹ ਲਾਜ਼ਮੀ ਲਿਖਦਾ ਵਾ, ਤਾਂ ਕਿ ਕਿਸੇ ਭਾਈ ਨੂੰ ਜਿਹੜੀ ਆ ਮੁਸ਼ਕਿਲਾਤ ਨਾ ਹੋਣ, ਮੇਰੇ ਨਾਲ ਜਿਹੜਾ ਈਜ਼ੀਲੀ ਰਾਬਤਾ ਕਰ ਸਕੇ। ਫੈਸਲਾਬਾਦ ਦੇ ਜਿਹੜੇ ਮੇਰੇ ਭਾਈ ਆ ਮੈਨੂੰ ਦੇਖਦੇ ਆ, ਤੇ ਉਹ ਆਪਣਾ ਜਿਹੜਾ ਇਲਾਕਾ ਵਾ 208 ਚੱਕ ਜਿਹੜਾ ਵਾ ਫੇਮਸ ਆ, ਕਸ਼ਮੀਰ ਪੁਲ ਉਤਰ ਕੇ ਤੇ ਉੱਥੇ ਆਪਣਾ ਜਿਹੜਾ ਵਾ ਫਾਰਮ ਆ, ਫਾਰਮ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਮੁਕੰਮਲ ਜਿਹੜੀ ਆ ਉਹ ਤਫਸੀਲ ਦੇ ਨਾਲ ਲਿਖ ਕੇ ਉਹਨਾਂ ਨੂੰ ਮੈਂ ਸਮਝਾ ਦਊਂਗਾ ਕਿ ਇਦਾਂ ਇਦਾਂ ਕਰਨਾ ਵਾ, ਇਹ ਚੀਜ਼ਾਂ ਦਾ ਤੁਸੀਂ ਨੋਟ ਖਿਆਲ ਰੱਖਣਾ ਵਾ, ਤੇ ਫਿਰ ਜਿਹੜਾ ਵਾ ਤੁਹਾਡੀ ਜਿਹੜੀ ਆ ਬਿਮਾਰੀ ਨਹੀਂ ਹੁੰਦੀ। ਜ਼ਿਆਦਾ ਜਿਹੜਾ ਆਪਾਂ ਨੂੰ ਅਗਰ ਖੁਦਾ ਨਾ ਖਾਸਾ ਨੁਕਸਾਨ ਹੁੰਦਾ ਵਾ ਤੇ ਉਹ ਹੁੰਦਾ ਵਾ ਬਿਮਾਰੀ ਆਉਣ ਦੀ ਵਜ੍ਹਾ ਤੋਂ। ਉੱਦਾਂ ਅਗਰ ਤੁਹਾਡਾ ਜਿਹੜਾ ਫਾਰਮ ਦਾ ਅਗਰ ਮਾਲ ਦਾ ਰੇਟ ਘਟ ਜਾਵੇ, ਉਹ ਮਾਲ ਦਾ ਰੇਟ ਘਟਣ ਹੋਣ ਦੇ ਬਾਵਜੂਦ ਵੀ ਕਮ ਅਜ਼ ਕਮ ਜਿਹੜਾ ਵਾ ਸਾਨੂੰ 1.5 ਮਹੀਨੇ ਬਾਅਦ 50,000 60,000 ਜਿਹੜਾ ਵਾ ਉਹ ਪ੍ਰੋਫਿਟ ਫਿਰ ਵੀ ਦੇ ਜਾਂਦਾ ਵਾ। ਅਗਰ ਅੱਲਾ ਨਾ ਕਰੇ ਬਿਮਾਰੀ ਜਿਹੜੀ ਆ ਉਹ ਅਟੈਕ ਕਰ ਜਾਵੇ, ਫਿਰ ਆਪਣਾ ਜਿਹੜਾ ਜਾਨਵਰ ਆ ਉਹ ਜ਼ਾਇਆ ਹੋ ਜਾਂਦਾ। ਉਹ ਬਿਮਾਰੀ ਕਿੱਦਾਂ ਹੁੰਦੀ ਆ? ਬਿਮਾਰੀ ਜਦੋਂ ਅਸੀਂ ਆਪਣੀ ਬਾਇਓ ਸਿਕਿਉਰਿਟੀ ਦਾ ਖਿਆਲ ਨਹੀਂ ਰੱਖਣਾ, ਵਿੱਚ ਹੀ ਅਸੀਂ ਦੂਸਰੀਆਂ ਮੁਰਗੀਆਂ ਲਿਆ ਕੇ ਆਪਣੇ ਫਾਰਮ ਦੇ ਉੱਤੇ ਰੱਖ ਦੇਣੀਆਂ, ਦੂਸਰੇ ਬਰਡ ਜਿਹੜੇ ਆ ਉਹ ਲਿਆ ਕੇ ਰੱਖ ਲੈਣੇ। ਜਿਨ੍ਹਾਂ ਨੇ ਘਰਾਂ ਦੇ ਵਿੱਚ ਮੁਰਗੀਆਂ ਰੱਖੀਆਂ, ਅਸੀਂ ਉਹਨਾਂ ਦੇ ਕੋਲ ਜਾ ਕੇ ਬੈਠਣਾ। ਕਬੂਤਰਾਂ ਦੀ ਵਜ੍ਹਾ ਤੋਂ ਬਿਮਾਰੀ ਇੰਨੀ ਜ਼ਿਆਦਾ ਜਿਹੜੀ ਆ ਉਹ ਇਫੈਕਟ ਕਰਦੀ ਆ ਕਿ ਸਾਨੂੰ ਜਿਹੜਾ ਵਾ ਉਹ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਬਿਮਾਰੀ ਆਉਂਦੀ ਕਿੱਥੋਂ ਆ, ਕਿਉਂਕਿ ਕਬੂਤਰ ਨੇ ਉੱਪਰ ਫਜ਼ਾ ਦੇ ਵਿੱਚ ਫਿਰਨਾ ਹੁੰਦਾ। ਉੱਪਰ ਜਿੰਨੇ ਵੀ ਜਰਾਸੀਮ ਆ ਕਬੂਤਰ ਜਿਹੜਾ ਵਾ ਉਹ ਲੈ ਕੇ ਆਉਂਦਾ ਵਾ, ਦੂਸਰੇ ਪਰਿੰਦੇ ਜਿਹੜੇ ਆ ਇਹਨਾਂ ਦੀ ਵਜ੍ਹਾ ਤੋਂ ਬਿਮਾਰੀ ਆਉਂਦੀ ਹੈ, ਕਿਉਂਕਿ ਆਪਣੀ ਜਿਹੜੀ ਵੈਕਸੀਨੇਸ਼ਨ ਆ ਉਹਨਾਂ ਦੀ ਪ੍ਰੋਪਰ ਨਹੀਂ ਹੁੰਦੀ ਦੂਸਰੀ ਜਿਹੜੇ ਆਪਾਂ ਬਰਡ ਰੱਖੇ ਆ। ਤੇ ਇਸ ਕਰਕੇ ਯਕੀਨ ਕਰੋ ਕਿ ਮੈਂ ਆਪ ਵੀ ਅਗਰ ਕਿਸੇ ਦੋਸਤ ਵੱਲ ਜਾਵਾਂ, ਉਹਨੇ ਘਰਾਂ 'ਚ ਮੁਰਗੀਆਂ ਰੱਖੀਆਂ ਹੋਈਆਂ, ਤੇ ਮੈਂ ਵਾਪਸ ਆਣ ਕੇ ਆਪਣੇ ਕੱਪੜਿਆਂ ਦੇ ਉੱਪਰ ਸਪਰੇਅ, ਆਪਣੀ ਜੁੱਤੀ ਦੇ ਨੀਚੇ ਵੀ ਜਿਹੜੀ ਆ ਉਹ ਸਪਰੇਅ ਮਾਰਦਾ, ਤਾਂ ਕਿ ਅਗਰ ਖੁਦਾ ਨਾ ਖਾਸਤਾ ਉਹਦੇ ਵੀ ਜਾਨਵਰਾਂ ਨੂੰ ਕੋਈ ਮਸਲਾ ਹੋਵੇ ਤੇ ਮੇਰੇ ਜਾਨਵਰਾਂ ਨੂੰ ਜਿਹੜਾ ਵਾ ਉਹ ਮਸਲਾ ਨਾ ਆਵੇ। ਜਿਹੜਾ ਐਂਡੀ ਦਾ ਜਰਾਸੀਮ ਹੁੰਦਾ ਵਾ ਉਹ ਇਸੇ ਤਰ੍ਹਾਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਿਹੜਾ ਵਾ ਉਹ ਮੁੰਤਕਿਲ ਹੁੰਦਾ ਵਾ। ਅਗਰ ਤੁਹਾਡੇ ਦੂਸਰੇ ਜਾਨਵਰ ਕਿਸੇ ਦੇ ਘਰ ਗਏ ਆ, ਉਹਦੀ ਜਿਹੜੀ ਡਰੋਪਿੰਗ ਆ ਤੁਹਾਡੀ ਜੁੱਤੀ ਨੂੰ ਲੱਗ ਗਈ ਆ, ਉਹੀ ਜੁੱਤੀ ਲੈ ਕੇ ਤੁਸੀਂ ਫਾਰਮ ਦੇ ਅੰਦਰ ਆ ਗਏ ਹੋ, ਤੇ ਉਹ ਤੁਹਾਡੇ ਵੀ ਜਾਨਵਰ ਨੂੰ ਜਿਹੜਾ ਵਾ ਉਹ ਇਫੈਕਟ ਕਰਦਾ। ਇਸ ਤਰ੍ਹਾਂ ਆਪਾਂ ਨਾਲ ਜਿਹੜੀ ਆ ਉਹ ਬਾਇਓ ਸਿਕਿਉਰਿਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਉਹਦਾ ਖਿਆਲ ਰੱਖਣਾ ਵਾ। ਆਪਣੇ ਸੇਨ ਦੇ ਵਿੱਚ ਆਲੇ ਦੁਆਲੇ ਜਿਹੜਾ ਵਾ ਉਹ ਚੂਨਾ ਸੁੱਟੋ ਹਫਤੇ ਦੇ ਵਿੱਚ ਇੱਕ ਵਾਰੀ, ਤੇ ਦੂਸਰਾ ਆਪਣੀ ਜਿਹੜੀ ਆ ਸਪਰੇਅ ਵਾਲੀ ਟੈਂਕੀ ਉਹਦੇ ਨਾਲ ਸਪਰੇਅ ਕਰੋ, ਤੇ ਅਲਹਮਦੁਲਿਲਾ ਕੋਈ ਜਿਹੜੀ ਆ ਉਹ ਬਿਮਾਰੀ ਆਪਾਂ ਨੂੰ ਨਹੀਂ ਹੁੰਦੀ ਅਗਰ ਅਸੀਂ ਪ੍ਰੋਪਰ ਜਿਹੜਾ ਵਾ ਉਹ ਇਹਦਾ ਖਿਆਲ ਰੱਖਦੇ ਹਾਂ। ਮੁਕੰਮਲ ਜਿਹੜੀਆਂ ਵੈਕਸੀਨੇਸ਼ਨ ਜਿਹੜੀ ਆ ਉਹ ਅਸੀਂ ਕਰਨੀ ਆ। 1 ਮਹੀਨਾ ਹੁੰਦਾ ਵਾ, 1 ਮਹੀਨਾ ਅਗਰ ਤੁਸੀਂ ਜਿਹੜਾ ਵਾ ਚੂਜ਼ੇ ਨੂੰ ਸੰਭਾਲ ਲੈਂਦੇ ਆ, 1 ਮਹੀਨਾ ਤੁਸੀਂ ਜਿਹੜਾ ਉਹ ਚੂਜ਼ੇ ਦੇ ਪਿੱਛੇ ਫਿਰਨਾ ਹੁੰਦਾ, ਯਾਨੀ ਕਿ ਉਹਨੂੰ ਫੀਡ ਪਾਣੀ ਖਿਲਾਉਣਾ ਹੁੰਦਾ। 1 ਮਹੀਨੇ ਤੋਂ ਬਾਅਦ ਫਿਰ ਚੂਜ਼ੇ ਨੇ ਜਿਹੜਾ ਵਾ ਉਹ ਤੁਹਾਡੇ ਪਿੱਛੇ ਫਿਰਨਾ ਹੁੰਦਾ ਕਿ ਲਓ ਜੀ ਹੁਣ ਮੈਂ ਵੱਡਾ ਹੋ ਗਿਆ ਤੇ ਹੁਣ ਮੈਨੂੰ ਫੀਡ ਆਉਣ ਦਿਓ, ਹੁਣ ਮੈਂ ਫੀਡ ਨਹੀਂ ਛੱਡਣੀ ਹੈ। ਇਸ ਕਰਕੇ ਅਸੀਂ ਅਗਰ ਜਿਹੜਾ ਵਾ ਇੰਨਾ ਜ਼ਿਆਦਾ ਇਨਵੈਸਟ ਕਰਦੇ ਹਾਂ, ਹੁਣ 5 ਲੱਖ ਵੀ ਜਿਹੜਾ ਵਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਮਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਆ, ਤੇ ਅਸੀਂ ਅਗਰ ਜਿਹੜਾ ਵਾ ਇੰਨਾ ਜ਼ਿਆਦਾ ਇਨਵੈਸਟਮੈਂਟ ਕਰਦੇ ਹਾਂ ਤੇ ਉਹਦੇ ਉੱਤੇ ਅਸੀਂ ਅਗਰ 20-30 ਹਜ਼ਾਰ ਰੁਪਈਆ ਮਜ਼ੀਦ ਜਿਹੜੀ ਆਪਣੀ ਇਨਵੈਸਟਮੈਂਟ ਕਰ ਲਈਏ ਤੇ ਕੋਈ ਜਿਹੜਾ ਵਾ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਅਗਰ ਖੁਦਾ ਨਾ ਖਾਸਤਾ ਨੁਕਸਾਨ ਹੋ ਜਾਵੇ ਤੇ ਬਾਅਦ ਚੋਂ ਜਿਹੜਾ ਵਾ ਅਸੀਂ ਮੂੰਹ ਦੇਖਦੇ ਰਹਿ ਜਾਂਦੇ ਹਾਂ ਕਿ ਯਾਰ ਇਹ ਕੰਮ ਨਹੀਂ ਚੰਗਾ, ਇਹ ਕੰਮ ਜੂਆ ਵਾ, ਫਲਾਹ ਵਾ, ਲੋਕਾਂ ਦੇ ਕਹਿਣ ਤਰ੍ਹਾਂ। ਲੇਕਿਨ ਤੁਸੀਂ ਜਿਹੜਾ ਵਾ ਅਗਰ ਮੁਕੰਮਲ ਜਿਹੜਾ ਵਾ ਆਪਣਾ ਪੋਲਟਰੀ ਦਾ ਕੰਮ ਕਰਨਾ ਤੇ ਫਿਰ ਉਹਦੀ ਵੈਕਸੀਨੇਸ਼ਨ, ਉਹਦੀ ਮੈਡੀਕੇਸ਼ਨ ਮੁਕੰਮਲ ਕਰੋ, ਫਿਰ ਖਰਚੇ ਤੋਂ ਜਿਹੜਾ ਵਾ ਉਹ ਨਾ ਬਚੋ। ਕੋਈ ਏਡੀ ਮਹਿੰਗੀ ਜਿਹੜੀ ਆ ਉਹ ਵੈਕਸੀਨ ਨਹੀਂ ਹੁੰਦੀ। 2000 ਜਾਨਵਰ ਦੀ ਜਿਹੜੀ ਆ ਉਹ 1600 ਦੀ 1500 ਦੀ ਇੰਨੇ ਦੀ ਜਿਹੜੀ ਆ ਉਹ ਵੈਕਸੀਨ ਹੁੰਦੀ ਆ। ਉਹ ਪਹਿਲੇ ਮਹੀਨੇ 'ਚ 3-4 ਵਾਰੀ ਕਰਨੀ ਪੈਂਦੀ ਆ। ਫਿਰ ਤੁਸੀਂ ਅਗਰ ਜਾਨਵਰ ਵੱਡਾ ਕਰਨਾ ਫਿਰ ਹਰ ਮਹੀਨੇ ਦੇ ਵਿੱਚ 1 ਦਫਾ ਤੁਸੀਂ ਕਰਨੀ ਆ। ਅੱਜ ਦੀ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਲੰਬੀ ਹੋ ਗਈ ਆ, ਕਿਉਂਕਿ ਕੁਝ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਨੂੰ ਤਫਸੀਲ ਦੇ ਨਾਲ ਜਿਹੜੀਆਂ ਸਮਝਾ ਦਿੱਤੀਆਂ ਵਾ। ਲੋਕ ਪਰੇਸ਼ਾਨ ਹੁੰਦੇ ਆ ਕਿ ਯਾਰ ਇਹ ਕੰਮ ਸ਼ੁਰੂ ਕਰਨ ਲੱਗੇ ਕਿੱਦਾਂ ਕਰਨਾ ਵਾ, ਕੀ ਇਹਦੇ ਵਿੱਚ ਕੋਈ ਖਾਸ ਰਾਕਟ ਸਾਇੰਸ ਨਹੀਂ ਹੈਗੀ, ਸਿਰਫ ਛੋਟੀਆਂ ਗੱਲਾਂ ਵਾ ਜਿਹੜੀਆਂ ਸਮਝਣ ਦੀਆਂ ਮੈਂ ਤੁਹਾਨੂੰ ਸਮਝਾ ਦਿੰਦਾ ਵਾ। ਨੰਬਰ ਵੀ ਮੈਂ ਇਸ ਕਰਕੇ ਆਪਣਾ ਜਿਹੜਾ ਵਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵਾ ਕਿ ਅਗਰ ਕਿਸੇ ਬਾਈ ਨੂੰ ਨਹੀਂ ਸਮਝ ਆਉਂਦੀ ਮੈਨੂੰ ਪੁੱਛ ਲਵੋ। ਆਉਂਦੇ ਵੀ ਆ ਫੋਨ, ਪੁੱਛ ਲਿਓ ਕਿਸੇ ਨੂੰ ਅਗਰ ਤੁਹਾਨੂੰ ਜਾਣਨ ਵਾਲਾ ਵਾ ਕੋਈ, ਤੇ ਕਿੱਦਾਂ ਉਹਨੂੰ ਮੁਕੰਮਲ ਤੌਰ ਤੇ ਜਿਹੜਾ ਵਾ ਉਹ ਮੈਂ ਗਾਈਡ ਕਰਦਾ ਵਾਂ। ਆਖਰ ਉਹ ਕਾਲ ਬੰਦ ਕਰਦਾ ਵਾ ਤੇ ਫਿਰ ਮੈਂ ਉਹਨੂੰ ਅੱਲਾ ਹਾਫਿਜ਼ ਜਿਹੜਾ ਵਾ ਉਹ ਕਹਿੰਦਾ ਵਾਂ। ਮੈਂ ਇਹ ਕਹਿੰਦਾ ਵਾਂ ਕਿ ਯਾਰ ਅਗਰ ਉਹਨੇ ਕੰਮ ਸ਼ੁਰੂ ਕਰਨਾ ਕੋਈ ਪਰੇਸ਼ਾਨੀ ਨਾ ਉਹਨੂੰ ਹੋਵੇ, ਤੇ ਅਗਲਾ ਦੁਆਵਾਂ ਹੀ ਦੇਵੇ ਕਿ ਯਾਰ ਠੀਕ ਆ ਤੁਸੀਂ ਮੇਰੀ ਜਿਹੜੀ ਆ ਮੁਸ਼ਕਿਲਾਤ ਜਿਹੜੀ ਆ ਉਹ ਹੱਲ ਕਰ ਦਿੱਤੀ ਆ। ਤੇ ਇਸ ਕਰਕੇ ਮੈਂ ਆਪਣੀ ਜਿਹੜੀ ਵੀਡੀਓ ਬਣਾਉਂਦਾ ਵਾਂ, ਵੀਡੀਓ ਕਾਫੀ ਜ਼ਿਆਦਾ ਵਾ ਲੰਬੀ ਹੋ ਗਈ ਆ ਅੱਜ ਵੀ, ਤੇ ਹੁਣ ਮੇਰਾ ਜਿਹੜਾ ਚੈਨਲ ਆ ਉਹਨੂੰ ਸਪੋਰਟ ਕਰ ਦਿਆ ਕਰੋ ਤਾਂ ਕਿ ਮੇਰੀ ਵੀ ਜਿਹੜੀ ਆ ਹੌਸਲਾ ਅਫਜ਼ਾਈ ਹੋਵੇ ਤੇ ਮਜ਼ੀਦ ਜਿਹੜੀ ਅੱਛੀ ਮਾਲੂਮਾਤ ਆ ਤੁਹਾਨੂੰ ਉਹ ਮੈਂ ਦੇਵਾਂ। ਅੱਗੇ ਹੈਚਰੀ ਦਾ ਸੀਜ਼ਨ ਸ਼ੁਰੂ ਹੋ ਜਾਣਾ, ਫਿਰ ਇੰਸ਼ਾਅੱਲਾ ਤੁਹਾਨੂੰ ਹੈਚਰੀ ਦਾ ਵੀ ਵਿਜ਼ਿਟ ਅਸੀਂ ਕਰਵਾਵਾਂਗੇ। ਤੇ ਹੋਰ ਆਪਣੇ 3-4 ਜਿਹੜੇ ਟੌਪਿਕ ਆ ਬਹੁਤ ਜ਼ਿਆਦਾ ਅਹਿਮ ਆ ਕਿ ਛੋਟਾ ਚੂਜ਼ਾ ਜਿਹੜਾ ਵਾ ਉਹ ਕਿੱਦਾਂ ਪਾਲਣਾ ਵਾ, ਉਹਨੂੰ ਕੀ ਉਹਦੀ ਸ਼ੁਰੂ ਕਰਨ ਤੋਂ ਪਹਿਲੇ ਕੀ ਉਹਦੀ ਜਿਹੜੀ ਹੁੰਦੀ ਆ
ਰਿਕੁਆਇਰਮੈਂਟ ਆਪਾਂ ਨੂੰ ਕੀ ਚਾਹੀਦਾ ਫਾਰਮ ਦੇ ਅੰਦਰ, ਉਹ ਵੀ ਤੁਹਾਨੂੰ ਮੈਂ ਇਨਸ਼ਾਅੱਲਾ ਕਿਸੇ ਦਿਨ ਵੀਡੀਓ ਦੇ ਵਿੱਚ ਦੱਸੂਗਾ। ਤੇ ਹੁਣ ਜਾਂਦੇ ਜਾਂਦੇ ਮੇਰਾ ਜਿਹੜਾ ਚੈਨਲ ਆ ਉਹ ਲਾਜ਼ਮੀ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਦਾ ਬਟਨ ਜਿਹੜਾ ਵਾ ਉਹ ਵੀ ਪ੍ਰੈਸ ਕੀਤਾ ਕਰੋ ਤਾਂ ਕਿ ਮੇਰੀ ਜਿਹੜੀ ਵੀਡੀਓ ਆ ਤੁਹਾਡੇ ਤੱਕ ਪਹੁੰਚੇ, ਨੋਟੀਫਿਕੇਸ਼ਨ ਜਿਹੜਾ ਵਾ ਉਹ ਆਸਾਨੀ ਦੇ ਨਾਲ ਪਹੁੰਚੇ, ਤੁਸੀਂ ਮੇਰੀ ਵੀਡੀਓ ਦੇਖੋ ਤੇ ਤੁਹਾਡੀ ਵੀ ਜਿਹੜੀ ਮਾਲੂਮਾਤ ਦੇ ਵਿੱਚ ਇਜ਼ਾਫਾ ਹੋਵੇ। ਤੇ ਹੁਣ ਦਿਓ ਮੈਨੂੰ ਇਜਾਜ਼ਤ ਤੇ ਆਪਣਾ ਰੱਖਣਾ ਢੇਰ ਸਾਰਾ ਖਿਆਲ ਤੇ ਅੱਲਾ ਹਾਫਿਜ਼।